हाँ जी दोस्तों, तुसी चोरी डकैती ਦੀਆਂ ਕਹਾਣੀਆਂ ਬਹੁਤ ਸੁਣੀਆਂ ਹੋਣੀਆਂ ਜਾਂ ਕਈਆਂ ਨੇ ਆਪਦੇ ਆਸ-ਪਾਸ ਦੇ ਵਿੱਚ ਹੁੰਦੀਆਂ ਦੇਖੀਆਂ ਹੋਣਗੀਆਂ। ਪਰ ਅੱਜ ਦੀ ਆਪਣੀ ਕਹਾਣੀ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਵੇਂ ਇੱਕ ਸਿਰਫ ਕੱਲੀ ਔਰਤ ਨੇ $3,60,000 ਇੱਕ ਬੈਂਕ ਦੇ ਵਿੱਚੋਂ ਸਿਰਫ ਤੇ ਸਿਰਫ 5 ਮਿੰਟ ਦੇ ਵਿੱਚ ਲੁੱਟ ਲਈ। ਕਹਾਣੀਆਂ ਵਿਸਤਾ ਕੈਲੀਫੋਰਨੀਆ ਦੀ। ਇੱਥੇ ਇੱਕ ਮਿਸ਼ੇਲ ਰੇਨੀ ਨਾਂ ਦੀ ਔਰਤ ਆਪਦੀ 7 ਸਾਲ ਦੀ ਬੇਟੀ ਪ੍ਰਿਆ ਦੇ ਨਾਲ ਰਹਿੰਦੀ ਸੀ ਤੇ ਇੱਕ ਇਹਨਾਂ ਦੇ ਨਾਲ ਇਹਨਾਂ ਦੀ ਰੂਮ ਪਾਰਟਨਰ ਕਿੰਬਰਾ ਓਲੀਵਰ ਰਹਿੰਦੀ ਸੀ। 20 ਨਵੰਬਰ ਸਨ 2000। ਸਾਰੀ ਦਿਹਾੜੀ ਇਹਨਾਂ ਦੀ ਵਧੀਆ ਲੰਘਦੀ ਆ ਤੇ ਸ਼ਾਮ ਨੂੰ ਆਪਦਾ ਰੋਟੀ ਪਾਣੀ ਖਾ ਕੇ ਦੋਵੇਂ ਮਾਵਾਂ ਧੀਆਂ ਸੌਂ ਜਾਂਦੀਆਂ ਤੇ ਅੱਧੀ ਰਾਤ ਨੂੰ ਇਹਦੀ 7 ਸਾਲ ਦੀ ਬੇਟੀ ਪ੍ਰਿਆ ਆਪਦੀ ਮਾਂ ਨੂੰ ਜਗਾਉਂਦੀ ਆ। ਕਹਿੰਦੀ ਆ ਕਿ ਉਹਨੇ ਆਪਦੇ ਘਰ ਦੇ ਆਸ-ਪਾਸ ਕਿਸੇ ਨੂੰ ਉਹਨਾਂ ਉੱਤੇ ਨਜ਼ਰ ਰੱਖਦੇ ਨੂੰ ਦੇਖਿਆ। ਇਹਦੀ ਮਾਂ ਉੱਠ ਕੇ ਆਉਂਦੀ ਆ ਤੇ ਦੇਖਦੀ ਆ ਤੇ ਘਰ ਦੇ ਆਸ-ਪਾਸ ਤਾਂ ਇਹਨਾਂ ਦੇ ਕੋਈ ਨਹੀਂ ਹੁੰਦਾ। ਇਹਨਾਂ ਦਾ ਘਰ ਹੀ ਕੁਛ ਇਹੋ ਜਿਹੀ ਜਗ੍ਹਾ ਤੇ ਸੀ ਕਿ ਇੱਥੋਂ ਸਮੁੰਦਰ ਨੇੜੇ ਪੈਂਦਾ ਸੀ ਤੇ ਆਸੇ-ਪਾਸੇ ਪਹਾੜੀਆਂ ਸੀ ਤੇ ਇੱਥੇ ਜਿਹੜੇ ਘਰ ਸੀ, ਜਿਹੜਾ ਇਹ ਸ਼ਹਿਰ ਸੀ, ਇੱਥੇ ਘਰ ਥੋੜੀ ਦੂਰੀ ਦੇ ਉੱਤੇ ਸੀ। ਇਹਦੀ ਮਾਂ ਦੇਖਦੀ ਆਸੇ-ਪਾਸੇ ਪਰ ਇਹਨੂੰ ਕੋਈ ਦੀਂਦਾ ਨਹੀਂ ਤੇ ਇਹਨੂੰ ਲੱਗਦਾ ਕਿ ਇਹ ਮੇਰੀ ਕੁੜੀ ਦਾ ਕੋਈ ਵਹਿਮ ਆ, ਨਿਆਣੀ ਆ, ਕੋਈ ਡਰਾਉਣਾ ਸੁਪਨਾ ਦੇਖ ਲਿਆ ਹੋਣਾ ਤੇ ਤਾਂ ਕਰਕੇ ਡਰ ਗਈ। ਇਹ ਇਹਨੂੰ ਸੁਆ ਦਿੰਦੀ ਆ। ਫਿਰ ਦੂਸਰਾ ਦਿਨ ਚੜ੍ਹਦਾ 21 ਨਵੰਬਰ। ਉਸ ਦਿਨ ਵੀ ਨਾਰਮਲੀ ਮਿਸ਼ੈਲ ਆਪਦੇ ਕੰਮ ਤੇ ਜਾਂਦੀ ਆ, ਇਹਦੀ ਰੂਮ ਪਾਰਟਨਰ ਵੀ ਕੰਮ ਤੇ ਜਾਂਦੀ ਆ। ਸ਼ਾਮ ਨੂੰ ਜਦੋਂ ਮਿਸ਼ੈਲ ਤੇ ਇਹਦੀ ਕੁੜੀ ਰੋਟੀ ਪਾਣੀ ਖਾਣ ਦੀ ਤਿਆਰੀ ਕਰਦੀਆਂ ਤੇ ਇੰਨੇ ਚਿਰ ਨਹੀਂ ਇਹਨਾਂ ਦੇ ਘਰ ਵਿੱਚ ਕੋਈ ਆ ਵੜਦਾ ਹੈ। 3 ਜਣੇ ਇਹਨਾਂ ਦੇ ਘਰੇ ਆ ਜਾਂਦੇ ਆ ਧੱਕੇ ਨਾਲ ਤੇ ਇਹਨਾਂ ਨੂੰ ਬੰਦੂਕ ਦੀ ਨੋਕ ਤੇ ਡਰਾ ਲੈਂਦੇ ਆ। ਇਹ ਜਿਹੜੇ ਆਏ ਸੀ 3 ਜਣੇ ਅੰਦਰ, ਇੱਕ ਇਹਨਾਂ ਚੋਂ ਸੀ ਕ੍ਰਿਸਟੋਫਰ ਬਟਲਰ, ਰੋਬਰਟ ਔਰਟਿਜ਼, ਮਾਈਕਲ ਹਗਿੰਸ ਤੇ ਇੱਕ ਬਾਹਰ ਗੱਡੀ ਦੇ ਵਿੱਚ ਕੁੜੀ ਨਿਗਰਾਨੀ ਤੇ ਖੜੀ ਸੀ, ਲੀਜ਼ਾ ਰਾਮੇਜ਼। ਇਹ ਇਹਨਾਂ ਦੇ ਹੱਥ ਪੈਰ ਬੰਨ੍ਹ ਲੈਂਦੇ ਆ ਰੱਸੀਆਂ ਨਾਲ ਤੇ ਕੁੜੀ ਨੂੰ ਵੀ ਬੰਨ੍ਹ ਲੈਂਦੇ ਆ ਤੇ ਇਹਦੀ ਮਾਂ ਨੂੰ ਵੀ, ਮਿਸ਼ੈਲ ਨੂੰ, ਤੇ ਇਹਨਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ। ਤੇ ਇੰਨੀ ਦੇਰ ਨੂੰ ਇਹਨਾਂ ਦੀ ਰੂਮ ਪਾਰਟਨਰ ਕਿੰਬਰਾ ਓਲੀਵਰ ਦੀ ਗੱਡੀ ਵੀ ਬਾਹਰ ਆ ਜਾਂਦੀ ਆ ਤੇ ਜਿਹੜੀ ਇਹਨਾਂ ਦੀ ਇੱਕ ਨਿਗਰਾਨੀ ਦੇ ਉੱਤੇ ਬਾਹਰ ਕੁੜੀ ਖੜੀ ਹੁੰਦੀ ਆ, ਉਹ ਵਾਕੀ ਟੋਕੀ ਰਾਹੀਂ ਇਹਨਾਂ ਨੂੰ ਅੰਦਰ ਦੱਸਦੀ ਆ ਵੀ ਉਹ ਵੀ ਆ ਗਈ। ਤੇ ਇਹਨਾਂ ਨੂੰ ਬੂਹਾ ਜਦੋਂ ਨਾਰਮਲੀ ਆ ਕੇ ਉਹ ਖੋਲਦੀ ਆ ਤੇ ਇਹ ਉਹਨੂੰ ਆਉਂਦੀ ਨੂੰ ਦਬੋਚ ਲੈਂਦੇ ਆ ਤੇ ਇਹਨਾਂ ਨੂੰ ਤਿੰਨਾਂ ਨੂੰ ਉਹ ਰੱਸੀਆਂ ਨਾਲ ਬੰਨ੍ਹ ਲੈਂਦੇ ਆ, ਡਰਾਉਂਦੇ ਆ, ਧਮਕਾਉਂਦੇ ਆ। ਤੇ ਇਸ ਤੋਂ ਬਾਅਦ ਇਹ ਨਾਰਮਲੀ 3 ਜਾਣੇ ਇਹਦੇ ਘਰ ਦੇ ਵਿੱਚ ਘੁੰਮਦੇ ਫਿਰਦੇ ਆ, ਇਹਨਾਂ ਤੋਂ ਬਣਿਆ ਹੋਇਆ ਰੋਟੀ ਪਾਣੀ ਖਾਂਦੇ ਆ ਤੇ ਆਪਦਾ ਮਕਸਦ ਦੱਸਦੇ ਆ। ਇਹਨੂੰ ਕਹਿੰਦੇ ਆ ਕਿ ਤੂੰ ਸਾਡੇ ਲਈ ਬੈਂਕ ਲੁੱਟਣੀ ਆ। ਮਿਸ਼ੇਲ ਨੂੰ ਕਹਿੰਦੇ ਕਿ ਨਹੀਂ ਤਾਂ ਤੈਨੂੰ ਵੀ ਮਾਰ ਦਿਆਂਗੇ ਤੇ ਤੇਰੀ ਕੁੜੀ ਨੂੰ ਵੀ ਮਾਰ ਦਿਆਂਗੇ। ਸਾਰੀ ਰਾਤ ਇਹਨਾਂ ਨੂੰ ਡਰਾਉਂਦੇ ਧਮਕਾਉਂਦੇ ਰਹਿੰਦੇ ਆ ਤੇ ਜਦੋਂ ਹੀ ਸੁਬਾਹ ਹੁੰਦੀ ਆ ਇਹ ਇਹਨੂੰ ਕਹਿੰਦੇ ਆ ਵੀ ਨਹਾ ਧੋ ਲੈ ਤੇ ਤੂੰ ਇਸ ਤੋਂ ਬਾਅਦ ਬੈਂਕ ਲੁੱਟਣ ਜਾਣਾ। ਤੇ ਇਹ ਵਿਚਾਰੀ ਡਰਦੀ ਆਪਦੀ ਬੇਟੀ ਦੀ ਜਾਨ ਬਚਾਉਣ ਦੀ ਖਾਤਰ ਨਹਾ ਧੋ ਲੈਂਦੀ ਤੇ ਉਸ ਤੋਂ ਬਾਅਦ ਇਹ ਉਹਦੀ ਢੂਈ ਦੇ ਉੱਤੇ ਬੰਬ ਬੰਨ੍ਹ ਦਿੰਦੇ ਆ ਤੇ ਆਪਦੀ ਇਹਦੀ ਕੁੜੀ ਦੇ ਵੀ ਢੂਈ ਦੇ ਉੱਤੇ ਬੰਬ ਬੰਨ੍ਹਤਾ। ਇਹਨਾਂ ਤਿੰਨਾਂ ਜਿਹੜੀਆਂ ਇਹਨਾਂ ਦੀ ਰੂਮ ਪਾਰਟਨਰ ਸੀ ਉਹਦੇ ਵੀ ਢੂਈ ਤੇ ਬੰਬ ਬੰਨ੍ਹ ਦਿੰਦੇ ਆ। ਸੁਬਾਹ 6 ਵਜੇ ਇਹਨੂੰ ਗੱਡੀ 'ਚ ਬਹਾ ਕੇ ਲੈ ਜਾਂਦੇ ਆ। ਇਹ ਜਿੱਥੇ ਲੈ ਕੇ ਚੱਲੇ ਸੀ ਇਹ ਸੀ ਬੈਂਕ ਆਫ ਅਮਰੀਕਾ, ਬ੍ਰਾਂਚ ਸਾਂਤਾ ਫੇ ਐਵਨਿਊ। ਜਦੋਂ ਇਸ ਬੈਂਕ ਦੇ ਨੇੜੇ ਜਾਂਦੇ ਆ ਤੇ ਮਿਸ਼ੇਲ ਵਿਚਾਰੀ ਦੇ ਹੋਸ਼ ਉੱਡ ਜਾਂਦੇ ਆ ਕਿਉਂਕਿ ਉਹ ਇਸੇ ਬੈਂਕ ਦੇ ਵਿੱਚ ਜੌਬ ਕਰਦੀ ਸੀ। ਫਿਰ ਇਹ ਜਿਹੜਾ ਬਟਲਰ ਹੁੰਦਾ ਹੈ ਇਹ ਇਹਦੇ ਨਾਲ ਗੱਡੀ ਦੇ ਵਿੱਚ ਬੈਠਾ ਹੁੰਦਾ, ਜੀਪ ਹੁੰਦੀ ਆ ਇਹਦੀ ਹੋਈ ਮਿਸ਼ੇਲ ਦੀ, ਤੇ ਇਹਨੂੰ ਦੱਸਦਾ ਹੈ ਕਿ ਅਸੀਂ ਤੇਰੇ ਉੱਤੇ ਬਹੁਤ ਟਾਈਮ ਦੀ ਨਿਗਾਹ ਰੱਖੀ ਵੀ ਸੀ। ਜਿਹੜਾ ਕਹਿੰਦਾ ਤੇਰੇ ਕੱਲ ਰਾਤ ਤੇਰੀ ਕੁੜੀ ਡਰ ਕੇ ਉੱਠ ਖੜੀ ਸੀ, ਉਹਨੇ ਕਹਿੰਦਾ ਕੋਈ ਵਹਿਮ ਨਹੀਂ ਸੀ, ਉਹਨੇ ਮੈਨੂੰ ਦੇਖਿਆ ਸੀ ਘਰ ਦੇ ਬਾਹਰ
ਤੇ ਸਾਡੀ ਬਹੁਤ ਟਾਈਮ ਤੋਂ ਕਹਿੰਦਾ ਤੁਹਾਡੇ ਉੱਤੇ ਨਿਗਾਹ ਸੀ। ਉਹਨੂੰ ਕਹਿੰਦੇ ਆ ਕਿ ਜਦੋਂ ਹੀ ਬੈਂਕ ਖੁੱਲੂਗਾ ਤੇ ਤੂੰ ਸਾਡੇ ਲਈ ਚੋਰੀ ਕਰਨੀ ਆ, ਤੇ ਇਹ ਚੋਰੀ ਲਈ ਕਹਿੰਦਾ ਤੇਰੇ ਕੋਲੇ ਸਿਰਫ ਤੇ ਸਿਰਫ 5 ਮਿੰਟ ਦਾ ਟਾਈਮ ਆ। 5 ਮਿੰਟਾਂ ਦੇ ਵਿੱਚ ਕਹਿੰਦਾ ਤੂੰ ਵਾਪਸ ਆਉਣਾ ਇਸੇ ਥਾਂ ਤੇ ਨਹੀਂ ਤਾਂ ਇੱਥੋਂ ਹੀ ਬੈਠਾ ਕਹਿੰਦਾ ਤੈਨੂੰ ਵੀ ਉਡਾ ਦੂੰ ਤੇ ਤੇਰੀ ਕੁੜੀ ਨੂੰ ਵੀ ਬੰਬ ਜਿਹੜੇ ਬੰਨੇ ਹੋਏ ਸਾਰਿਆਂ ਨੂੰ ਉਡਾ ਦੂੰ। ਇਹ ਵਿਚਾਰੀ ਡਰੀ ਹੋਈ ਸੀ ਤੇ ਜਾਂਦੀ ਆ ਅੰਦਰ, ਆਪਦੇ ਬੈਂਕ ਡੈਸਕ ਦੇ ਉੱਤੇ ਜਾ ਕੇ ਬਹਿ ਜਾਂਦੀ ਆ ਜਿੱਥੇ ਇਹਦੀ ਜੌਬ ਸੀ, ਜਿੱਥੇ ਕੰਮ ਕਰਦੀ ਸੀ। ਹਲੇ ਬੈਂਕ ਖੁੱਲਣ ਦੇ ਵਿੱਚ ਟਾਈਮ ਸੀ ਤੇ ਜਿਹੜੇ ਜੌਬ ਕਰਦੇ ਸੀ ਅੰਦਰ ਤੇ ਉਹ ਤਿਆਰੀਆਂ ਕਰ ਰਹੇ ਹੁੰਦੇ ਆ। ਇੰਨੇ ਨੂੰ ਇਹ ਆਪਦੇ ਡੈਸਕ ਦੇ ਉੱਤੇ ਬੈਠੀ ਦੀ ਨਿਗਾਹ ਵੱਜਦੀ ਆ ਉੱਥੇ ਪਏ ਇੱਕ ਬਿਜ਼ਨਸ ਕਾਰਡ ਤੇ। ਉਹ ਜਦੋਂ ਦਿੰਦੀ ਆ ਤੇ ਇਹਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਜਿਹੜਾ ਕੱਲ ਮੇਰੇ ਕੋਲੇ ਗਾਹਕ ਬਣ ਕੇ ਆਇਆ ਸੀ ਬੈਂਕ ਦੇ ਕੰਮ ਲਈ, ਤੇ ਇਹ ਉਹੀ ਬੰਦਾ ਏ। ਇਹ ਨਕਾਬ ਦੇ ਵਿੱਚ ਦੀ ਉਹਦੀਆਂ ਅੱਖਾਂ ਪਛਾਣ ਲੈਂਦੀ ਆ। ਤੇ ਜਿਹੜੀ ਬਾਹਰ ਗੱਡੀ ਦੇ ਵਿੱਚ ਬੈਠੀ ਰਾਤ ਨੂੰ ਕੁੜੀ ਇਹਨਾਂ ਨੂੰ ਵੋਕੀ ਟੋਕੀ ਦੇ ਉੱਤੇ ਦੱਸਦੀ ਸੀ, ਤੇ ਉਹ ਵੋਕੀ ਟੋਕੀ ਦੇ ਵਿੱਚ ਇਹ ਕੁੜੀ ਦੀ ਆਵਾਜ਼ ਵੀ ਪਛਾਣ ਲੈਂਦੀ ਆ, ਕਿਉਂਕਿ ਇਹ ਕੁੜੀ ਵੀ ਕੱਲ ਬੈਂਕ ਦੇ ਵਿੱਚ ਆਈ ਸੀ, ਲੀਜ਼ਾ ਰਾਮਰੀਜ। ਤੇ ਸੋਚਦੀ ਉਦੋਂ ਨੂੰ ਬੈਂਕ ਦਾ ਟਾਈਮ ਹੋ ਜਾਂਦਾ ਹੈ ਕੈਸ਼ ਕਢਵਾਉਣ ਦਾ ਜਾਂ ਜਮ੍ਹਾਂ ਕਰਾਉਣ ਦਾ। ਤੇ ਇਹਦੇ ਕੋਲੇ ਜਿਹੜਾ ਇਹਨਾਂ ਨੇ ਇੱਕ ਬੈਗ ਫੜਾਇਆ ਹੁੰਦਾ ਤੇ ਦਵਾ ਦਵ ਚੱਕਦੀ ਆ। ਬੈਂਕ ਦੇ ਵਿੱਚ ਜਿਹੜੇ ਇਹਦੇ ਕਲੀਗ ਹੁੰਦੇ ਆ ਉਹ ਇਹਦੇ ਹਾਵ ਭਾਵ ਦਿੰਦੇ ਆ ਕਿ ਇਹ ਜਿਵੇਂ ਡੇਲੀ ਦੇ ਤੌਰ ਤੇ ਖੁਸ਼ ਮਿਜਾਜ ਰਹਿੰਦੀ ਆ, ਉਸ ਤਰ੍ਹਾਂ ਇਹ ਲੱਗਦੀ ਨਹੀਂ ਅੱਜ। ਤੇ ਉਹਨਾਂ ਨੂੰ ਲੱਗਦਾ ਵੀ ਚਲੋ ਕੋਈ ਪ੍ਰੋਬਲਮ ਦੇ ਵਿੱਚ ਹੋਊਗਾ, ਉਹਦੀ ਕੋਈ ਘਰ ਦੀ ਟੈਨਸ਼ਨ ਹੋਣੀ, ਤੇ ਉਹ ਜ਼ਿਆਦਾ ਧਿਆਨ ਨਹੀਂ ਦਿੰਦੇ। ਪਰ ਜਿਹੜੀ ਉੱਥੋਂ ਦੀ ਇਹਦੀ ਇੱਕ ਕਲੀਗ ਸੀ ਲੋਰੇਤਾ ਮਾਇਰਸ, ਉਹਨੂੰ ਇਹਦੇ ਉੱਤੇ ਸ਼ੱਕ ਉਦੋਂ ਪੈਂਦਾ ਜਦੋਂ ਇਹ ਬੈਂਕ ਦੀ ਤਿਜੋਰੀ ਵੱਲ ਨੂੰ ਇੱਕ ਬੈਗ ਲੈ ਕੇ ਚਲੀ ਜਾਂਦੀ ਹੈ, ਕਿਉਂਕਿ ਜੋ ਵੀ ਅੰਦਰ ਕੰਮ ਕਰਨ ਵਾਲੇ ਵਰਕਰ ਆ ਉਹ ਉਸ ਤਿਜੋਰੀ ਕੋਲੇ ਇਕੱਲੇ ਕਦੇ ਵੀ ਬੈਗ ਲੈ ਕੇ ਨਹੀਂ ਜਾਂਦੇ। ਜੇ ਜਾਂਦੇ ਆ ਤਾਂ 2 ਜਾਣੇ 3 ਜਾਣੇ ਜਾਂਦੇ ਆ। ਇਕੱਲੇ ਨੂੰ ਵੀ ਕਿਸੇ ਨੂੰ ਵੀ ਕੋਈ ਵੀ ਚੀਜ਼ ਲਿਜਾਣ ਦਾ ਉੱਥੇ ਆਰਡਰ ਹੀ ਨਹੀਂ ਹੁੰਦਾ। ਇਹਦੇ ਮਗਰ ਜਾਂਦੀ ਆ ਤੇ ਇਹਦੇ ਕੋਲੇ ਪਹੁੰਚ ਜਾਂਦੀ ਆ ਤੇ ਇਹ ਇਹਨੂੰ ਦੱਸਦੀ ਆ ਕਿ ਤੂੰ ਇੱਥੇ ਕੀ ਕਰਦੀ ਆ। ਇਹ ਇਹਨੂੰ ਵਿਚਾਰੀ ਦੱਸਦੀ ਆ ਮਿਸ਼ੈਲ ਆਪਦੀ ਕੁਲੀਗ ਨੂੰ ਕਿ ਜੋ ਮੇਰੀ ਢੂਈ ਦੇ ਉੱਤੇ ਬੰਬ ਬੰਨਿਆ ਵਾ। ਇਹਨੂੰ ਬੰਬ ਦਿਖਾਉਂਦੀ ਆ ਕਿ ਜੇ ਮੈਂ ਇਹ ਲੁਟੇਰਿਆਂ ਦੀ ਖਾਤਰ 5 ਮਿੰਟਾਂ ਦੇ ਵਿੱਚ ਚੋਰੀ ਕਰਕੇ ਨਾ ਲਗਾਈ ਪੈਸੇ ਤਾਂ ਉਹਨਾਂ ਨੇ ਮੈਨੂੰ ਵੀ ਮਾਰ ਦੇਣਾ ਤੇ ਮੇਰੀ ਕੁੜੀ ਨੂੰ। ਇਹ ਆਪਦੀ ਜਲਦੀ ਦੇ ਵਿੱਚ 5 ਮਿੰਟਾਂ ਦੇ ਵਿੱਚ $3,60,000 ਬੈਗ ਦੇ ਵਿੱਚ ਪਾ ਲੈਂਦੀ ਆ ਤੇ ਬਾਹਰ ਆ ਕੇ ਦਵਾ ਦਵ ਉਸੇ ਗੱਡੀ ਦੇ ਵਿੱਚ ਬਹਿ ਜਾਂਦੀ ਹੈ ਕਿ ਆਪਦੀ ਕਲੀਗ ਨੂੰ ਦੱਸਿਆ ਆਉਂਦੀ ਹੈ ਕਿ ਤੁਸੀਂ ਬੈਂਕ ਬੰਦ ਕਰਨ ਦੀ ਤਿਆਰੀ ਕਰੋ ਤੇ ਪੁਲਿਸ ਨੂੰ ਦੱਸ ਦਿਓ। ਤੇ ਇਹ ਜਿਹੜਾ ਬਟਲਰ ਸੀ ਇਹਦੇ ਨਾਲ, ਇਹ ਇਹਨੂੰ ਥੋੜੀ ਜੋਰੀ ਗੱਡੀ ਦੇ ਵਿੱਚੋਂ ਉਤਾਰ ਦਿੰਦਾ ਤੇ ਇਹਨੂੰ ਉੱਥੋਂ ਪੈਦਲ ਆਪਦੀ ਜਿਹੜੀ ਇਹਦੀ ਖੜੀ ਸੀ ਕਾਰ ਜਿਹਦੇ ਵਿੱਚ ਆਏ ਸੀ ਇਹ, ਉੱਥੇ ਇਹ ਪੈਦਲ ਜਾਂਦੀ ਭੱਜ ਕੇ। ਬੰਬੇ ਦੇ ਹਲੇ ਵੀ ਬੰਨਿਆ ਹੋਇਆ ਸੀ ਤੇ ਜਦੋਂ ਨੂੰ ਇਹ ਮੁੜ ਕੇ ਆਉਂਦੀ ਆ ਉਦੋਂ ਨੂੰ ਉੱਥੇ ਬੈਂਕ ਦੇ ਵਿੱਚ ਪੁਲਿਸ ਵੀ ਆ ਚੁੱਕੀ ਸੀ। ਤੇ ਜਦੋਂ ਇਹ ਬਾਟਾਂ ਵੜਦੀ ਆ ਆਪਦੇ ਘਰੇ ਜਾਂਦੀ ਆ, ਘਰੇ ਜਾ ਕੇ ਜਦੋਂ ਬੂਹਾ ਭੰਨ ਕੇ ਵਿਚਾਰੀ ਅੰਦਰ ਵੜਦੀ ਆ ਤੇ ਅੰਦਰ ਬਾਜਾਂ ਮਾਰਦੀ ਆ ਤੇ ਉੱਥੇ ਇਹਦੀ ਅਲਮਾਰੀ ਦੇ ਵਿੱਚ ਇਹਦੀ ਕੁੜੀ ਤੇ ਇਹਦੀ ਜਿਹੜੀ ਫਰੈਂਡ ਸੀ ਦੋਵੇਂ ਉਹ ਬੰਨੀਆਂ ਹੋਈਆਂ ਸੀ ਤੇ ਉਹ ਅੰਦਰੋਂ ਆਵਾਜ਼ਾਂ ਦਿੰਦੀਆਂ ਸੀ। ਜਦੋਂ ਇਹ ਉਹਨਾਂ ਨੂੰ ਖੋਲਦੀ ਆ ਤੇ ਦਿੰਦੀ ਆ ਕਿ ਇਹਨਾਂ ਦੇ ਤਾਂ ਬੰਬ ਉਹਨਾਂ ਨੇ ਬੰਨੇ ਹੀ ਨਹੀਂ ਤੇ ਬੰਬ ਸਿਰਫ ਇਹਦੇ ਬੰਨਿਆ ਹੋਇਆ ਸੀ। ਤੇ ਜਦੋਂ ਉਹ ਕਹਿੰਦੀ ਆ ਵੀ ਤੁਸੀਂ ਇੱਥੋਂ ਭੱਜ ਜਾਓ ਤੇ ਮੈਂ ਮਰਦੀ ਆ ਤਾਂ ਮਰ ਜਾਊ, ਪਰ ਇਹਦੀ ਸਹੇਲੀ ਇਹਨੇ ਨੂੰ ਕੈਂਚੀ ਲਿਆਉਂਦੀ ਆ ਤੇ ਜਿਹੜੀ ਡੱਕ ਟੇਪ ਨਾਲ ਉਹ ਬੰਬ ਇਹਦੇ ਬੰਨਿਆ ਵਾ ਸੀ ਉੱਥੋਂ ਕੱਟ ਕੇ ਤੇ ਇਹ ਉਵੇਂ ਹੀ ਬੰਬ ਇਸੇ ਘਰ ਦੇ ਵਿੱਚ ਛੱਡ ਕੇ ਆਪਦੇ ਨਾਲ ਦੇ ਕਿਸੇ ਗੁਆਂਢੀਆਂ ਦੇ ਘਰੇ ਚਲੇ ਜਾਂਦੀਆਂ।
ਉੱਥੋਂ ਜਾ ਕੇ ਪੁਲਿਸ ਨੂੰ ਫੋਨ ਲਾਇਆ ਜਾਂਦਾ ਤੇ ਪੁਲਿਸ ਵੀ ਜਲਦੀ ਜਦੋਂ ਮੌਕੇ ਤੇ ਆ ਕੇ ਪਹੁੰਚਦੀ ਆ ਤੇ ਜਿਹੜੇ ਇਹ ਬੰਬ ਸਕਾਉਡ ਵਾਲੇ ਸੀਗੇ ਇਹਨਾਂ ਨੇ ਸਿਰਫ 1 ਮਿੰਟ ਦੇ ਵਿੱਚ ਦੇਖ ਲਿਆ ਇਹ ਬੰਬ ਤਾਂ ਨਕਲੀ ਹੈ। ਤੇ ਉਸ ਤੋਂ ਬਾਅਦ ਮਿਸ਼ੈਲ ਬਟਲਰ ਵਾਲਾ ਜੋ ਬਿਜ਼ਨਸ ਕਾਰਡ ਸੀ ਉਹ ਪੁਲਿਸ ਨੂੰ ਦਿੰਦੀ ਆ ਤੇ ਦੱਸਦੀ ਆ ਕਿ ਉਹ ਬੰਦੇ ਕੌਣ ਸੀ ਤੇ ਪੁਲਿਸ ਅਲਰਟ ਹੋ ਜਾਂਦੀ ਆ ਇਹਨਾਂ ਨੂੰ ਲੱਭਣ ਦੇ ਲਈ। ਪਰ ਇਹਨਾਂ ਨੂੰ ਲੱਭਣ ਦੇ ਵਿੱਚ ਪੁਲਿਸ ਨਾਕਾਮ ਰਹਿੰਦੀ ਆ ਤੇ ਫਿਰ ਜਦੋਂ ਪੁਲਿਸ ਦੇ ਹੱਥ ਲੱਗਦੇ ਨਹੀਂ ਤੇ ਮਿਸ਼ੈਲ ਅੱਕ ਹਾਰ ਕੇ ਇੱਕ ਟੀਵੀ ਉੱਤੇ ਪ੍ਰੋਗਰਾਮ ਚੱਲਦਾ ਅਮਰੀਕਾ ਦੇ ਵਿੱਚ, ਅਮਰੀਕਾ ਮੋਸਟ ਵਾਂਟਡ, ਉਸ ਪ੍ਰੋਗਰਾਮ ਦੇ ਵਿੱਚ ਜਾ ਕੇ ਇਹਨਾਂ ਬਾਰੇ ਜਾਣਕਾਰੀ ਦੇ ਦਿੰਦੀ ਆ ਤੇ ਫੋਟੋਆਂ ਦੇ ਦਿੰਦੀ ਆ। ਉਹ ਉਸ ਪ੍ਰੋਗਰਾਮ ਨੂੰ ਪਬਲਿਸ਼ ਜਦੋਂ ਕਰਦੇ ਆ ਤੇ ਲੋਕਾਂ ਦੇ ਵਿੱਚ ਪਤਾ ਲੱਗ ਜਾਂਦਾ ਵੀ ਇਹ ਬੰਦੇ ਕੌਣ ਸੀ ਜਿਨ੍ਹਾਂ ਨੇ ਇੱਕ ਵਿਚਾਰੀ ਮਾਂ ਦੇ ਕੋਲੋਂ ਬੈਂਕ ਲਟਵਾਈ, ਉਹਦੀ ਧੀ ਨੂੰ ਅਗਵਾ ਕਰਕੇ ਬੰਬ ਬੰਨ ਕੇ। ਤੇ ਜਿਵੇਂ ਨਾਕਾਬੰਦੀ ਸ਼ਹਿਰ ਦੇ ਵਿੱਚ ਹੁੰਦੀ ਆ ਤੇ ਇਹ ਛੇਤੀ ਹੋਈ ਬਟਲਰ ਤੇ ਇਹਦੇ ਜਿਹੜੇ ਨਾਲ ਦੀ ਸਾਥਣ ਸੀ ਲੀਜ਼ਾ ਰਾਮਰੀਜ, ਇਹ ਤਾਂ ਇੱਕ ਗੱਡੀ ਦੇ ਵਿੱਚ ਉਸੇ ਚੈਕਿੰਗ ਦੌਰਾਨ ਹੀ ਫੜੇ ਜਾਂਦੇ ਤੇ ਇਹਨਾਂ ਦੀ ਗੱਡੀ ਦੇ ਵਿੱਚੋਂ ਇੱਕ ਗਨ ਵੀ ਮਿਲਦੀ ਆ ਤੇ ਇਹਨਾਂ ਦੇ ਕੈਸ਼ ਵੀ ਮਿਲਦਾ। ਫਿਰ ਥੋੜੀ ਟਾਈਮ ਬਾਅਦ ਹੀ ਤੇ ਫਿਰ ਥੋੜੇ ਹੀ ਦਿਨਾਂ ਬਾਅਦ ਦੂਜੇ ਇਹਨਾਂ ਦੇ ਜਿਹੜੇ 2 ਸਾਥੀ ਸੀ ਰੌਬਰਟ ਔਰਟਜ਼ ਤੇ ਮਾਈਕਲ ਹਗਿੰਸ, ਇਹ ਵੀ ਦੋਨੇ ਫੜੇ ਜਾਂਦੇ। ਜਦੋਂ ਇਹਨਾਂ ਦੇ ਉੱਤੇ ਟ੍ਰਾਇਲ ਪੈਂਦੇ ਆ ਤਾਂ ਇਹ ਉਲਟਾ ਮਿਸ਼ੈਲ ਦੇ ਉੱਤੇ ਹੀ ਇਲਜ਼ਾਮ ਲਗਾਉਂਦੇ ਆ ਕਿ ਇਹੀ ਇਸ ਪਲਾਨ ਦੀ ਮਾਸਟਰਮਾਈਂਡ ਸੀ। ਇਹਨੇ ਹੀ ਇਹ ਬੰਬਾਂ ਵਾਲੀ ਸਕੀਮ ਇਹਨਾਂ ਨੂੰ ਦਿੱਤੀ ਸੀ ਕਿ ਆਪਾਂ ਇਸ ਤਰ੍ਹਾਂ ਕਰਨਾ, ਇਹ ਪਲਾਨ ਬਣਾਇਆ ਸੀ। ਤੇ ਕਹਿੰਦਾ ਸਾਡੇ ਵਿੱਚੋਂ ਹੀ ਕਹਿੰਦਾ ਇੱਕ ਬੰਦੇ ਦੇ ਨਾਲ ਇਹਦੇ ਰਿਲੇਸ਼ਨ, ਤੇ ਮਿਸ਼ੈਲ ਵਿਚਾਰੀ ਇਸ ਕੇਸ ਦੇ ਵਿੱਚ ਫਸਦੀ ਜਾ ਰਹੀ ਸੀ। 5 ਦਿਨ ਦੀ ਲਗਾਤਾਰ ਬਹਿਸ ਤੋਂ ਬਾਅਦ ਜੂਰੀ ਆਖਰਕਾਰ ਆਪਦਾ ਫੈਸਲਾ ਸੁਣਾਉਂਦੀ ਆ ਤੇ ਇਹਨਾਂ ਦੇ ਡਿਫੈਂਸ ਵੱਲੋਂ ਲਗਾਏ ਗਏ ਸਾਰੇ ਇਲਜ਼ਾਮ ਝੂਠੇ ਪੈ ਜਾਂਦੇ ਆ ਤੇ ਬਟਲਰ ਨੂੰ ਤਿੱਗਣੀ ਆਜੀਵਨ ਕਾਰਾਵਾਸ ਦੀ ਸਜ਼ਾ ਹੁੰਦੀ ਆ ਤੇ 64 ਸਾਲ ਦੀ ਕੈਦ। ਪਰ ਦੁੱਖ ਵਾਲੀ ਗੱਲ ਇੱਥੇ ਇਹ ਸੀ ਕਿ ਬਟਲਰ ਦੀ ਸਾਥਣ ਰਾਮਰੀਜ ਨੂੰ ਕੋਈ ਸਜ਼ਾ ਨਹੀਂ ਹੁੰਦੀ। ਜੂਰੀ ਦਾ ਕਹਿਣਾ ਸੀ ਕਿ ਰਾਮਰੀਜ ਅਪਹਰਨ ਤੇ ਡਕੈਤੀ ਦੇ ਸਮੇਂ ਬਾਹਰ ਰਹਿ ਕੇ ਨਿਗਰਾਨੀ ਕਰਦੀ ਸੀ, ਇਸ ਲਈ ਉਹ ਸਜ਼ਾ ਦੀ ਹੱਕਦਾਰ ਨਹੀਂ ਗੀ। ਹਾਲਾਂਕਿ ਸ਼ੁਰੂਆਤੀ ਪੁੱਛਗਿੱਛ ਦੇ ਵਿੱਚ ਉਹਨੇ ਬਿਆਨ ਦਿੱਤਾ ਸੀ ਕਿ ਉਹੀ ਇਸ ਘਟਨਾ ਦੀ ਮਾਸਟਰਮਾਈਂਡ ਆ, ਉਹਨੇ ਹੀ ਇਹ ਪਲਾਨ ਘੜਿਆ ਸੀ। ਪਰ ਜੂਰੀ ਉਹਦੀ ਇਹ ਵੀਡੀਓ ਨੂੰ ਨਜ਼ਰ ਅੰਦਾਜ਼ ਕਰ ਦਿੰਦੀ ਆ। ਇੱਥੇ ਪਤਾ ਨਹੀਂ ਕਿ ਉਹ ਔਰਤ ਦਾ ਕੋਈ ਅੱਗੇ ਹੱਥ ਅੜਦਾ ਸੀ ਜਾਂ ਉਹਦੇ ਲਿੰਕ ਕਿੱਥੋਂ ਤੱਕ ਸੀ, ਇਸ ਲਈ ਉਹਨੂੰ ਕੋਈ ਸਜ਼ਾ ਨਹੀਂ ਹੁੰਦੀ। ਪਰ ਇਹਨਾਂ ਦੇ 2 ਸਾਥੀ ਰੌਬਰਟ ਔਰਟਿਜ਼ ਤੇ ਮਾਈਕਲ ਹਗਿੰਸ ਇਹ ਸਜ਼ਾ ਤੋਂ ਨਹੀਂ ਬਚਦੇ। ਇਹਨਾਂ ਦੋਵਾਂ ਨੂੰ ਵੀ ਤਿੱਗਣੀ ਆਜੀਵਨ ਕਾਰਾਵਾਸ ਦੀ ਸਜ਼ਾ ਹੁੰਦੀ ਹੈ। ਹੁਣ ਜਦੋਂ ਸਾਰਾ ਕੁਝ ਇਹ ਖਤਮ ਹੋ ਚੁੱਕਿਆ ਸੀ ਤੇ ਮਿਸ਼ੈਲ ਤੇ ਇਹਦੀ ਕੁੜੀ ਬਰੀਆ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਸੀ ਇਹ ਦੁੱਖ ਨੂੰ ਭੁਲਾ ਕੇ। ਇਹ ਵਿਸਤਾ ਸ਼ਹਿਰ ਛੱਡ ਕੇ 2011 ਦੇ ਵਿੱਚ ਸੈਨ ਡਿਏਗੋ ਚਲੀਆਂ ਜਾਂਦੀਆਂ। ਉੱਥੇ ਜਾ ਕੇ ਵੀ ਇਹ ਕਈ ਸਾਲ ਡਾਕਟਰਾਂ ਦਾ ਸਹਾਰਾ ਲੈਂਦੀਆਂ ਇਹ ਦੁੱਖ ਦੇ ਵਿੱਚੋਂ ਉੱਭਰਨ ਦੇ ਲਈ। ਹੁਣ ਬਰੀਆ ਹੌਲੀ ਵੱਡੀ ਹੁੰਦੀ ਜਾਂਦੀ ਸੀ ਤੇ ਪੜ੍ਹਾਈ ਦੇ ਵਿੱਚ ਵੀ ਚੰਗੀ ਸੀ। ਪਰ ਹਾਈ ਸਕੂਲ ਦੇ ਆਖਰੀ ਸਾਲ ਦੇ ਵਿੱਚ 8 ਦਸੰਬਰ 2011 ਵਾਲੇ ਦਿਨ ਇਹ ਅਚਾਨਕ ਗੇੜਾ ਖਾ ਕੇ ਡਿੱਗ ਪੈਂਦੀ ਆ, ਚੱਕਰ ਆ ਕੇ। ਜਦੋਂ ਇਹਦੀ ਮੈਡੀਕਲ ਰਿਪੋਰਟ ਆਉਂਦੀ ਆ ਤੇ ਪਤਾ ਲੱਗਦਾ ਕਿ ਇਹਨੂੰ ਇੱਕ ਦੁਰਲਭ ਬਿਮਾਰੀ ਹੋ ਗਈ ਆ ਇਹਦੇ ਦਿਮਾਗ ਦੇ ਵਿੱਚ। ਹੁਣ ਡਾਕਟਰਾਂ ਦਾ ਕਹਿਣਾ ਸੀ ਨਾ ਤਾਂ ਇਹ ਬੋਲ ਸਕਦੀ ਆ, ਨਾ ਦੇਖ ਸਕਦੀ ਆ ਤੇ ਨਾ ਹੀ ਤੁਰ ਫਿਰ ਸਕਦੀ ਆ। ਪਰ ਇਹਦੀ ਮਾਂ ਇੰਨੀ ਛੇਤੀ ਹਾਰ ਨਹੀਂ ਮੰਨਦੀ। ਉਹ ਆਪਦਾ ਸਾਰਾ ਕੰਮ ਧੰਦਾ ਛੱਡ ਕੇ ਸਿਰਫ ਇਹਦੇ ਉੱਤੇ ਧਿਆਨ ਦਿੰਦੀ ਆ। ਤੇ ਇਹ ਕੁੜੀ ਵੀ ਬਰੀਆ ਇੰਨੀ ਕਮਜ਼ੋਰ ਨਹੀਂ ਸੀ
ਇਹਨੇ ਵੀ ਹਾਈ ਸਕੂਲ ਦੀ ਪੜ੍ਹਾਈ ਤੇ ਆਪਦੇ ਕਾਲਜ ਦੀ ਪੜ੍ਹਾਈ ਹਸਪਤਾਲ ਦੇ ਬੈੱਡ ਦੇ ਉੱਤੇ ਹੀ ਕੀਤੀ ਤੇ ਕਈ ਸਾਲਾਂ ਬਾਅਦ ਜਾ ਕੇ ਇਹ ਵਧੀਆ ਤੁਰਨ ਫਿਰਨ ਲੱਗ ਗਈ। ਉਸ ਤੋਂ ਬਾਅਦ ਇਹ ਘਟਨਾ ਦੇ ਉੱਤੇ ਇਹਦੀ ਮਾਂ ਮਿਸ਼ੈਲ ਇੱਕ ਕਿਤਾਬ ਲਿਖਦੀ ਆ, ਹੈਲਡ ਹੌਸਟੇਜ। ਇਸੇ ਕਿਤਾਬ ਦੇ ਉੱਤੇ ਹੀ ਇਹ ਫਿਲਮ ਬਣੀ ਸੀ, ਹੈਲਡ ਹੌਸਟੇਜ। ਤੇ ਇੱਕ ਫਿਲਮ ਇਹਨਾਂ ਦੇ ਦੁੱਖਾਂ ਦੇ ਵਿੱਚੋਂ ਉੱਭਰਨ ਦੀ ਕਹਾਣੀ ਦੇ ਉੱਤੇ ਬਣੀ ਸੀ, 9 ਡੇਜ਼। ਤੁਹਾਡੇ ਵਿੱਚੋਂ ਕਿੰਨਾ ਕਿੰਨਾ ਨੇ ਇਹ ਦੋਵਾਂ ਫਿਲਮਾਂ ਦੇ ਵਿੱਚੋਂ ਇੱਕ ਜਾਂ ਦੋਵੇਂ ਦੇਖੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ। ਆਪਣਾ ਤੇ ਆਪਣਾ ਦਾ ਖਿਆਲ ਰੱਖਿਓ। ਧੰਨਵਾਦ।